बिस्मिल्लाहिर्रहमानिर्रहीम, अस्सलामु अलैकुम, नमस्ते, सत श्री अकाल। लैट मी डिस्कवर विच जी आया नूं। सज्जनों ते मित्रों, पिंड मलियांवाला दे विज़ड़ दा पहला हिस्सा तुसीं कुछ दिहाड़े पहले वेख चुके हो। अज उस विज़ड़ दा असीं तुहानूं दूसरा हिस्सा विखावांगे। पहले हिस्से विच असां तुहानूं दस्सिया कि इस पिंड दे विज़िट वास्ते बार बार जिहड़े बच्चे ने कमेंट कीते उसका नाम है अयान, जबकि इस पिंड विच साडी मेज़बान शख्सियत ने जनाब शानी भट्ट साहब, जिहड़े कि इत्थों दे एक मशहूर दुकानदार ने। इस तों अलावा पिछले हिस्से विच असीं तुहानूं इह वी दस्सिया कि इस पिंड दी वीडियो दे स्पॉन्सर सन पिंड आदम के चीमा दी मशहूर सियासी ते समाजी शख्सियत जनाब गोगा खान शेरवानी साहब, जिहड़े कि एक लंबे अरसे तो अमरीका विच मुकीम ने। ते मित्रो, मैं हाँ तुहाडा अपना शहजाद खिलजी, जदके मेरे नाल मुआवन शख्सियत ने जनाब अशफाकुल मलक साहब। पिंड मलियांवाला दा रकबा तकरीबन 550 एकड़ ते मुश्तमिल है। पिंड मलियांवाला दी डस्के तो मुसाफत सिर्फ और सिर्फ 4 किलोमीटर है, जबकि पिछली वीडियो विच असी गलती दे नाल इनू 8 किलोमीटर बयान कीता, जिदे वास्ते असी इंतहाई माजरत चाहने हैं। अगर पिंड मलियांवाला दे माजी दे मशहूर बंदियां दी गल करिए ते उना विच शामिल ने चौधरी मुहम्मद असलम गुजर साहब, जिहड़े कि 4 वारी कौंसलर मुंतखब होए, इस तो अलावा 1 वारी किसान मैंबर ते 1 वारी जिला कौंसल मैंबर भी मुंतखब होए। इस तो अलावा चौधरी मुहम्मद अनवर गुजर चेयरमैन, हाजी मंजूर गुजर एईओ, मुहम्मद यासीन गुजर, प्रोफेसर मुहम्मद अनवर गुजर साहब, मास्टर फजल करीम गुजर, हाफज मुहम्मद अंजम सईद गुजर, मियां बशीर साहब, अब्दुल लतीफ भट्ट साहब साबका दुकानदार, मुहम्मद हुसैन पहलवान, मुख्तार अहमद नंबरदार, खुरशैद अहमद पटवारी ते चौधरी बशीर गुजर मिंबर साहब दे नाम शामिल ने। अगर मौजूदा दौर दे मशहूर बंदियां दी गल करिए ते उन्हां च शामिल ने चौधरी मुहम्मद रसालत गुजर साहब, साबका चेयरमैन जिहड़े के मुस्लिम लीग नून दे रहनुमा ने। इस तों अलावा चौधरी मुदस्सर असलम गुजर साहब, जिहड़े के पीटीआई दे रहनुमा ने। नईम अनवर गुजर साहब, फारूक नंबरदार, मलक मुहम्मद जमील ते इस तों अलावा चौधरी आमर सजाद गुजर साहब दे नाम शामिल ने। इस पिंड दे विच बीजियां जाण वालियां फसलां दे विच गंदम, चावल, मकई ते मुख्तलिफ सब्जियां शामिल ने, जदके माजी दे विच इत्थे आलू दी वी बहुत ज़्यादा काश्त कीती जांदी रही है। मजमूई तौर ते इस पिंड दे लोग खुश इखलाक, मिलनसार ते बहुत ज़्यादा मेहमान नवाज ने। अस्सलाम ਬਟ ਸਾਹਿਬ, ਕੀ ਹਾਲ ਹੈ? ਅਲਹਮਦੁਲਿਲਾ। ਬਟ ਸਾਹਿਬ, ਥੋੜ੍ਹਾ ਜਿਹਾ ਤਾਰਫ ਕਰਵਾ ਦਿਓ ਆਪਣਾ। ਸਰ, ਸ਼ਾਨ ਮੇਰਾ ਨਾਂ ਹੈ ਅਤੇ ਮਲੀਆਂਵਾਲਾ ਸਾਹਿਬ ਪਿੰਡ
ਬੜੀ ਮਸ਼ਹੂਰ ਸੀ ਦੁਕਾਨ ਅੱਛਾ ਮਾਸ਼ਾ ਅੱਲਾ ਤੇ ਉਦੋਂ ਦੁਕਾਨ ਦਾ ਨਾਂ ਕੀ ਸੀ ਸਾਡੀ ਮੇਜ਼ਬਾਨੀ ਕੀਤੀ ਤਵਾਜ਼ੋ ਕੀਤੀ ਅਸੀਂ ਇਹਦੇ ਵਾਸਤੇ ਤੁਹਾਡਾ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਦੇ ਹਾਂ ਬਹੁਤ ਸ਼ੁਕਰੀਆ ਅਸਲਾਮ ਅਲੈਕੁਮ ਅਸਲਾਮ ਅਲੈਕੁਮ ਵਾਲੈਕੁਮ ਸਲਾਮ ਬਾਬਾ ਜੀ ਕੀ ਹਾਲ ਹੈ ਮਾਸ਼ਾ ਅੱਲਾ ਬਾਬਾ ਜੀ ਕੀ ਨਾਂ ਹੈ ਆਪਣਾ ਮੁਹੰਮਦ ਲਤੀਫ ਮਾਸ਼ਾ ਅੱਲਾ ਅਤੇ ਕਿਹੜੀ ਬਰਾਦਰੀ ਆਪਣੀ ਬਰਾਦਰੀ ਜੰਜੂਆ ਜੰਜੂਆ ਹਾਂਜੀ ਅੱਛਾ ਪਿੰਡ ਕਿਹੜਾ ਮਲੀਆਂ ਵਾਲਾ ਅਤੇ ਕਿੰਨੀ ਕੁ ਉਮਰ ਹੋ ਗਈ ਆਪਣੀ ਮੇਰੀ ਜੀ ਕੋਈ ਉਮਰ ਹੋ ਗਈ ਹੈ 80-85 ਜਦੋਂ ਪਾਕਿਸਤਾਨ ਬਣਿਆ ਨਾ ਜੀ ਉਦੋਂ ਕੋਈ 10-12 ਸਾਲ ਦੇ ਹੋ ਹਾਂਜੀ ਅੱਛਾ ਅੱਛਾ ਮਾਸ਼ਾ ਅੱਲਾ ਫਿਰ ਹੋਸ਼ ਉਦੋਂ ਦੀਆਂ ਗੱਲਾਂ ਯਾਦ ਨੇ ਯਾਦ ਜ਼ਿਆਦਾ ਕੌਣ ਸਨ ਇੱਥੇ ਹਿੰਦੂ ਸਿੱਖ ਜਾਂ ਮੁਸਲਮਾਨ ਇੱਥੇ ਸਿੱਖ ਬਹੁਤੇ ਸਨ ਹਿੰਦੂ ਥੋੜ੍ਹੇ ਅੱਛਾ ਸਿੱਖ ਬਹੁਤੇ ਸਨ ਹਿੰਦੂ ਥੋੜ੍ਹੇ ਸਨ ਅਤੇ ਆਗੂਕਾਰ ਕੌਣ ਸਨ ਮੁਸਲਮਾਨ ਸਿੱਖ ਜਾਂ ਹਿੰਦੂ ਸਿੱਖ ਹੀ ਆਗੂਕਾਰ ਹਨ ਹਾਂਜੀ ਕਿਹੜਾ ਬੰਦਾ ਸੀ ਆਗੂਕਾਰ ਉਹਦਾ ਨਾਮ ਸੱਦਾ ਸਿੰਘ ਸੀ ਸੱਦਾ ਸਿੰਘ ਸੱਦਾ ਸਿੰਘ ਠੀਕ ਹੈ ਠੀਕ ਹੈ ਉਹਦਾ ਛੋਟਾ ਭਾਈ ਜਿਹੜਾ ਸੀ ਨਾ ਹਾਂ ਉਹਦੇ ਨਾਮ ਸੱਦੀ ਮਾਲ ਸੀ ਠੀਕ ਹੋ ਗਿਆ ਇਹ ਕਿ ਬਾਬੇ ਰਾਏ ਇੱਕ ਨੂੰ ਮਿਲ ਕੇ ਆਏ ਉਹਨਾਂ ਵੀ ਦੱਸੀ ਇਹ ਗੱਲ ਹਾਂਜੀ ਸਹੀ ਹੋ ਗਿਆ ਤਾਂ ਮਾਹੌਲ ਕੈਸਾ ਸੀ ਪਿੰਡ ਦਾ ਮਾਹੌਲ ਚੰਗਾ ਹੀ ਸੀ ਆਪਸ 'ਚ ਸੁਲਾ ਸਫਾਈ ਨਾਲ ਰਹਿੰਦੇ ਹਾਂ ਬੜਾ ਹਜ਼ਾ ਕਰਦੇ ਸੀ ਅੱਛਾ ਕਮੀਆਂ ਦਾ ਅੱਛਾ ਤੁਸੀਂ ਸਾਰੇ ਉਹਨਾਂ ਦੇ ਕੰਮ ਸ਼ੰਮ ਕਰਦੇ ਹੋ ਹਾਂਜੀ ਕੰਮ ਸ਼ੰਮ ਕਰਦੇ ਯਾਨੀ ਮੁਸਲਮਾਨ ਮਾੜੇ ਹੀ ਸਨ ਹਾਂਜੀ ਵੱਡਾ ਜਿਹੜਾ ਸੀ ਨਾ ਸਾਡਾ ਅੱਲਾ ਬਖਸ਼ ਕੇ ਪਿਓ ਉਹ ਲੰਬਰਦਾਰ ਦੇ ਕੋਲ ਹੀ ਹੁੰਦਾ ਸੀ ਉਹ ਬੜੀ ਗੱਲ ਮੰਨਦੇ ਮੁੰਡੇ ਸਨ ਲੰਬਰਦਾਰ ਸੀ ਨਾ ਆਗੂ ਸਹੀ ਹੈ ਅਤੇ ਬੜਾ ਚੰਗਾ ਬੰਦਾ ਸੀ ਸਹੀ ਹੈ ਵਾਈ ਬਹੁਤੀ ਕਿਹਦੀ ਸੀ ਵਾਈ ਸਿੱਖਾਂ ਦੀ ਸਿੱਖਾਂ ਦੀ ਹਾਂਜੀ ਠੀਕ ਹੋ ਗਿਆ ਇੱਥੇ ਕੋਈ ਘਰ ਹੈ ਉਹ ਜੱਟਾਂ ਦਾ ਮੁਸਲਮਾਨ ਅੱਛਾ ਉਹ ਵੀ ਨਾਨਕੀ ਢੇਰੀ ਤੇ ਅੱਛਾ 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 ਹਾਂਜੀ ਸਹੀ ਹੋ ਗਿਆ ਅਤੇ ਡੇਰਿਆਂ ਦੇ ਨਾਂ ਕੀ ਕੀ ਨੇ ਜਿਹੜੇ ਉਸ ਦੌਰ 'ਚ ਹੁੰਦੇ ਹਨ ਉਹ ਡੇਰੇ ਇਹਦਾ ਨਾਂ ਸੀ ਪਿੱਪਲ ਅੱਛਾ ਪਿੱਪਲ ਵਾਲਾ ਅੱਛਾ ਆਗਲਾ ਜਿਹੜਾ ਡੇਰਾ ਨਾ ਇਹਦਾ ਨਾਂ ਸੀ ਕਲੇਰਾਂ ਕਲੇਰਾਂ ਵਾਲਾ ਅੱਛਾ ਉਹ ਤੋਂ ਪਰਲਾ ਪਿੰਡ ਜਿਹੜਾ ਨਾ ਡੇਰਾ ਉਹ ਮਲਕੂ ਵਾਲਾ ਅੱਛਾ ਹਾਂਜੀ ਸਹੀ ਹੈ ਅਤੇ ਜਿਹੜਾ ਕੋਈ ਮੁਸਲਮਾਨਾਂ ਦਾ ਡੇਰਾ ਸੀ ਉਹਦਾ ਨਾਂ ਦੱਸੋ ਹਾਂ ਮੁਸਲਮਾਨਾਂ ਦਾ ਡੇਰਾ ਜਿਹੜਾ ਸੀ ਨਾ ਉੱਥੇ ਉਹਨਾਂ ਦੀ ਜ਼ਮੀਨ ਸੀ ਅੱਛਾ ਉੱਥੇ ਰਹਿੰਦੇ ਹਨ ਅਤੇ ਡੇਰਾ ਉਹਨਾਂ ਦਾ ਪਿੰਡ ਹੀ ਸੀ ਬੇਰੀਆਂ ਉੱਥੇ ਅਤੇ ਬਾਬਾ ਜੀ ਕੋਈ ਯਾਰ ਵੀ ਆਇਆ ਸੀ ਹਿੰਦੂ ਜਾਂ ਸਿੱਖ ਉਹ ਮੁੰਡਾ ਛੋਟਾ ਆਇਆ ਸੀ ਉਦੋਂ ਯਾਰ ਕੀ ਨਾਂ ਸੀ ਉਹਦਾ ਉਹਦਾ ਨਾਂ ਬਲਕਾਰ ਸੀ ਘਾਰੀ ਘਾਰੀ ਜਾਂਦੇ ਹਨ ਯਾਨੀ ਬਲਕਾਰੀ ਸਿੰਘ ਹਾਂ ਅਤੇ ਕਦੀ ਮਿਲਣ ਨਹੀਂ ਆਇਆ ਦੁਬਾਰੇ ਨਹੀਂ ਅੱਛਾ ਉਹ ਮਸਾਣੀ ਬੈਠੇ ਨੇ ਉਹ ਨਹੀਂ ਅੱਛਾ ਰਾਬਤਾ ਹੋਇਆ ਕਦੀ ਰਾਬਤਾ ਉਹ ਜਿਹੜੇ ਕੋਈ ਗਾਇਆ ਗੂਰੇ ਨੇ ਨਾ ਸਾਡੇ ਪਿੰਡੋਂ ਉਹਨਾਂ ਨਾਲ ਹੋਇਆ ਸੀ ਮਸਾਣੀਆਂ ਅੱਛਾ ਮਸਾਣੀ ਬੈਠੇ ਅਤੇ ਕੋਈ ਸੁਨਾਹ ਹੈ ਆਪਣੇ ਯਾਰ ਵਾਸਤੇ ਜੇ ਕੋਈ ਜ਼ਿੰਦਾ ਹੋਏ ਤਾਂ ਹੁਣ
ਹੁਣ ਉਹਨਾਂ ਨੂੰ ਪੁੱਤਰਾ ਫੁੱਲ ਫਲ ਗਿਆ। ਨਹੀਂ ਤੁਹਾਨੂੰ ਯਾਦ ਹੈ ਫਿਰ ਤੁਹਾਡੇ ਯਾਰ ਨੂੰ ਵੀ ਤੇ ਤੁਹਾਡਾ ਯਾਦ ਹੋ ਗਿਆ ਨਾ ਨਾਸ਼ਾ। ਉਹ ਕੀ ਪਤਾ ਹੁਣ ਹੋ ਤੋ ਗਿਆ ਕਿ ਹੈ ਵੇ। ਹਾਂ ਇਹ ਤੇ ਅੱਲਾ ਨੂੰ ਪਤਾ ਹੈ ਨਾ। ਤੁਸੀਂ ਆਪਣਾ ਪੈਗਾਮ ਦਿਓ ਨਾ ਉਹਦੇ ਬਾਅਦ ਜੇ ਜ਼ਿੰਦਾ ਹੋਣ ਤੇ ਕੋਈ ਸੁਨਾਹ ਹੈ ਵੇ। ਹਾਂਜੀ ਦੱਸੋ ਕੀ ਸੁਨਾਹ ਹੈ। ਪੜਿਆ ਇਹ ਹੋਈ ਮਿਲ ਜਾਣ ਇੱਕ ਵਾਰੀ ਆਣ ਕੇ ਹੋਰ ਕੀ ਆਖਣਾ। ਸੇਵਾ ਸੁਵਾ ਕਰੋਗੇ ਨਾ? ਹਾਂ ਬਿਲਕੁਲ ਬਿਲਕੁਲ ਕਰਾਂਗੇ। ਸਹੀ ਹੋ ਗਿਆ। ਉਹ ਤੋਂ ਇਲਾਵਾ ਫਤਿਹ ਚੰਦ ਸੀ। ਅੱਛਾ ਉਹ ਹੈ ਸੱਤੀ ਸਨ ਤੇ ਸਰੋਂ ਉਹ ਮੋਨਾ ਹੀ ਸੀ। ਅੱਛਾ ਉਹਦੇ ਮੁੰਡੇ ਹਨ ਦੋ ਤਿੰਨ। ਅੱਛਾ ਇੱਕ ਭਲਵਾਨ ਸੀ ਨਾਮੀ ਭਲਵਾਨ ਸੀ ਚੰਗਾ ਸੀ। ਅੱਛਾ ਤੇ ਦੂਜਾ ਵਾਈ ਕਰਦਾ ਸੀ ਵੱਡਾ। ਹਾਂਜੀ ਖੇਡ ਕਿਹੜੀ ਉਦੋਂ ਬਹੁਤੀ ਖੇਡੀ ਜਾਂਦੀ ਸੀ ਇੱਥੇ? ਉਦੋਂ ਖੇਡ ਖੇਡੀ ਜਾਂਦੀ ਸੀ ਕੌਡੀ। ਅੱਛਾ ਤੇ ਦੰਗਲ ਪੈਂਦੇ ਹਨ ਭਲਵਾਨਾਂ ਦੀਆਂ ਕੁਸ਼ਤੀਆਂ ਹੁੰਦੀਆਂ। ਕਿਆ ਬਾਤ ਹੈ। ਹਾਂਜੀ ਸਹੀ ਹੈ। ਤੇ ਬਾਬਾ ਜੀ ਮਾਸ਼ਾਅੱਲਾ ਹੁਣ ਵੀ ਤੁਸੀਂ ਡੇਰੇ ਤੇ ਉਹ ਡੰਗਰ ਸਾਂਭਦੇ ਹੋ? ਹਾਂ ਬਸ ਡੰਗਰ ਸਾਂਭ ਹੀ ਲੈ। ਕਿਆ ਬਾਤ ਹੈ। ਨਾਲ ਕੋਈ ਬੱਚਾ ਵੀ ਕਿ ਇਕੱਲਾ ਹੀ? ਇਕੱਲਾ ਹੀ। ਉਹ ਕਿਆ ਬਾਤ ਹੈ ਬਾਬਾ ਜੀ ਕਿਹੜੀ ਸ਼ੈ ਖਾ ਲਈ ਜੇ? ਉਹ ਬਾਤ ਹੈ ਅੱਲਾ ਜੀ ਕੋ ਸਾਨੂੰ ਵੀ ਨੁਸਖਾ ਦੇ ਦਿਓ। ਅੱਲਾ ਮੈਂ ਅਸੀਂ ਤੇ ਟੁਰਨੋ ਬਾਜ਼ਾਰ ਆ ਇਹੋ ਬੋਲ ਕੇ ਫਿਰ ਕਰਦੇ ਇਹ ਮਸਲ ਬਗੈਰ ਹਿਲਦੇ ਨਹੀਂ ਅਸੀਂ ਜਿੱਥੇ ਜਾਂਦੇ ਆ ਮੋਟਰਸਾਈਕਲ ਤੇ। ਅੱਛਾ ਇਹ ਇਹ ਦੇ ਕਮੀ ਹੈ ਪੈਦਲ ਚੱਲੋ ਵੱਡੇ ਤੇ ਆਪੇ ਠੀਕ ਹੋ ਜਾਏ। ਕੀ ਆਂਦੇ ਤੇ ਬਾਬਾ ਜੀ ਡੇਰੇ ਤੇ ਰਹਿੰਦੇ ਹੋ ਘਰ ਵੀ ਜਾਂਦੇ? ਘਰ ਜਾਂਦੇ ਘਰ ਹੀ ਰਹਿੰਦੇ ਨਾ ਡੇਰੇ ਤੇ ਡੇਰੇ ਤੇ ਤੇ ਪਿੰਡ ਦਾ ਹੁਣ ਮਾਹੌਲ ਠੀਕ ਹੈ ਮਾਸ਼ਾਅੱਲਾ ਬਹੁਤ ਡੰਗਰ ਡੇਰਿਆਂ ਦੇ ਨੇ ਚੋਰੀ ਸ਼ਿਕਾਰੀ ਤੇ ਕੋਈ ਨਹੀਂ ਇੱਥੇ ਚੋਰੀ ਕੋਈ ਮਾਸ਼ਾਅੱਲਾ ਪਿੰਡ 'ਚ ਯਾਨੀ ਇਸ ਟਾਈਮ ਵੀ ਮਾਹੌਲ ਠੀਕ ਹੈ? ਆਹ ਪਿੰਡ 'ਚ ਮਾਹੌਲ ਓਵਰਆਲ ਜਿਹੜਾ ਨਾ ਉਹ ਠੀਕ ਸਹੀ ਹੈ। ਮਾਲਦਾਰ ਜਿਹੜੀ ਹੈ ਨਾ ਪਿੰਡ ਦੇ ਦੁਆਲੇ ਦੁਆਲੇ ਬਹੁਤ ਹੀ ਹੈ। ਅੱਛਾ ਡੇਰਿਆਂ ਤੇ ਘੱਟ। ਅੱਛਾ ਅੱਛਾ ਹਾਂਜੀ ਤੇ ਬਾਬਾ ਜੀ ਪਿੰਡ ਦੇ ਵਿੱਚ ਕੋਈ ਮੰਦਿਰ ਜਾਂ ਕੋਈ ਗੁਰਦੁਆਰਾ ਹੁੰਦਾ ਸੀ? ਮੰਦਿਰ ਕੋਈ ਨਹੀਂ ਸੀ ਗੁਰਦੁਆਰੇ ਦੋ ਸੀ। ਅੱਛਾ ਹੈ ਨਹੀਂ ਹੁਣ ਵੀ? ਨਹੀਂ ਹੁਣ ਲੋਕਾਂ ਨੇ ਢਾਹ ਟੁੱਕ ਲੈਣਾ ਤੇ ਮਤਲਬ ਮਕਾਨ ਬਣਾ ਲਿਆ। ਅੱਛਾ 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 ਦੋ ਸੀ ਇੱਕ ਇੱਧਰ ਸੀ ਇਹਨਾਂ ਦੇ ਦੁਕਾਨ ਦੇ ਨਾਲ ਆ ਬਿਲਕੁਲ ਇੱਧਰ ਇੱਕ ਉੱਧਰ ਸਾਡਾ ਘਰ ਹੈ ਤੇ ਉੱਧਰ ਉਹ ਗੁਰਦੁਆਰਾ। ਠੀਕ ਹੈ। ਇਹ ਜਿਹੜਾ ਗੋਰੇ ਵਾਲਾ ਡੇਰਾ ਇਹ ਵੀ ਪੁਰਾਣਾ ਹੀ? ਇਹ ਮੈਂ ਸੱਦੀ ਮਾਰਦਾ ਸੀ ਉਹ ਖੂਹ ਸੀ ਉੱਥੇ। ਹਾਂ ਅੱਛਾ ਠੀਕ ਸਰਦਾਰ ਸਿੰਘ ਦਾ ਭਰਾ ਸੀ ਮੁਸੱਦੀ ਮਾਲ ਛੋਟਾ। ਦੋਵਾਂ ਭਰਾਵਾਂ ਦੇ ਮਕਾਨ ਇਕੱਠੇ ਵੇਖੇ ਨੇ ਇੱਕ ਚਿਕਾਰੀ ਉਰੀ ਤੇ ਇੱਕ ਚੋਰ ਰਹਿੰਦੇ ਹਨ। ਮੁਬਾਰਕ ਮੁਬਾਰਕ ਹਰੀ ਉਹਨਾਂ ਦੇ ਚਲੋ ਪੱਲਾ ਤੇ ਛੱਤ। ਬਾਬਾ ਜੀ ਜਦੋਂ ਛੱਡ ਕੇ ਗਏ ਹਨ ਕੋਈ ਰੋਂਦੇ ਧੋਂਦੇ ਨਹੀਂ ਹਨ? ਰੋਂਦੇ ਧੋਂਦੇ ਤੇ ਤੁਸੀਂ ਕੀ ਆਂਦੇ ਹੋ ਮੁਸਲਮਾਨ? ਉਹਨਾਂ ਨੂੰ ਆਖਣਾ ਤੁਸੀਂ ਕੀ ਆਂਦੇ ਹੋ ਇੱਥੇ ਹੀ ਰਹੋਗੇ ਜਾਓ ਸਾਡੀ ਕਿਹੜੀ ਮੰਨਣ ਦੇ ਮੈਂ ਤੇ ਪੁੱਤਰ ਛੋਟਾ ਹੀ। ਅੱਛਾ ਅੱਛਾ ਆ ਕੰਪ ਲਗਾ ਸੀ ਦਿਸ ਕੇ। ਹਾਂ ਨਹਿਰ ਦੇ ਕੋਲ ਆਂਦੇ ਨੇ ਕਿਤੇ ਲੱਗਾ ਆ ਪਰ ਦਿਸ ਕੇ। ਠੀਕ ਹੈ ਤੇ ਆ ਜਾਂਦੇ ਹਨ ਤੇ ਟੁਰ ਵੀ ਜਾਂਦੇ ਹਨ। ਅੱਛਾ ਮਿਲਣ ਆਉਂਦੇ ਰਹੇ ਨੇ ਤੁਸੀਂ ਵੀ ਜਾਂਦੇ ਹੋ ਪਿੰਡ ਵਾਲੇ ਵੀ ਮਿਲਣ ਜਾਂਦੇ? ਆ ਪਿੰਡ ਵਾਲੇ ਵੀ ਜਾਂਦੇ ਸਾਡੇ ਵੱਡੇ ਜਾਂਦੇ। ਤੇ ਬਾਬਾ ਜੀ ਮਸੀਤਾਂ ਕਿੰਨੀਆਂ ਹਨ ਉਦੋਂ ਪਿੰਡ 'ਚ? ਮਸੀਤਾਂ ਇੱਕ ਦੋ ਤਿੰਨ ਹਨ। ਤਿੰਨ ਸਨ? ਹਾਂਜੀ। ਅੱਛਾ ਕਿਹੜੀ ਕਿਹੜੀ? ਇੱਕ ਆਲੇ ਪਾਸੇ ਜੇ ਹਾਂ ਇੱਕ ਚੜ੍ਹਦੇ ਪਾਸੇ ਪਰਾਂ। ਅੱਛਾ ਤੇ ਇੱਕ ਤੁਹਾਡੇ ਕੋਲ ਮੀਆਂ ਜੀ ਵਾਲੀ ਛੋਟੀ ਮਿਲ ਜਾਏ ਜੀ। ਤੇ ਹੁਣ ਬਾਅਦ 'ਚ ਕੋਈ ਨਵੀਆਂ ਵੀ ਬਣੀਆਂ ਨੇ? ਹਾਂਜੀ ਜੀ ਠੀਕ ਹੋ ਗਿਆ ਬਾਬਾ ਜੀ ਬੜੀ ਮਿਹਰਬਾਨੀ ਬਹੁਤ ਸ਼ੁਕਰੀਆ ਤੁਹਾਨੂੰ ਟਾਈਮ ਦਿੱਤਾ ਸਾਡੇ ਲਈ ਦੁਆ ਕਰਿਓ ਹੈ ਅੱਲਾ ਕਰੇਗਾ ਇਨਸ਼ਾਅੱਲਾ ਆਮੀਨ। ਅੱਬਾ ਜਿਹੜਾ ਇਹਨਾਂ ਦਾ
ਅੱਛਾ ਬਾਬੇ ਜੀ ਇਹਨਾਂ ਦਾ ਨਾਮ ਆਇਓ ਬਾਟੇ ਹਾਂਜੀ ਹਾਂਜੀ ਉਹ ਆਪਣੇ ਦਿਲ ਦਾ ਜਾਨ ਓਏ ਹੋਏ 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 ਇਹ ਆਪਣਾ ਬੱਚਾ ਕੀ ਬਾਤ ਗੋਲੀਆਂ ਜਾ ਰਹੀਆਂ ਹੈ ਇਹ ਵੀ ਕਰਨੀ ਹੈ ਤੇ ਅੱਲਾਹ ਨੂੰ ਦੁਨੀਆ ਦੇ ਨਾਰ ਲਾਏ ਤੇ ਬੱਚਾ ਆਮੀਨ ਆਮੀਨ ਅੱਲਾਹ ਕਰੇ ਕਰਮ ਆਮੀਨ ਇਨਸ਼ਾਅੱਲਾ ਸਾਡੇ ਵੇਖਣ ਵਾਲੇ ਵੀ ਦੁਆ ਕਰਨਗੇ ਹਾਂਜੀ ਤੇ ਬੜਾ ਪੁੱਤਰ ਚੰਗਾ ਹੈ ਭਲਾ ਮਾਨਸ ਹੈ ਚੰਗੀ ਨਹੀਂ ਮਾਨਸ ਅੱਛਾ ਮਾਸ਼ਾਅੱਲਾ ਠੀਕ ਹੋ ਗਿਆ ਬਾਬਾ ਜੀ ਹਾਂ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਬੇਟਾ ਜੀ ਕੀ ਹਾਲ ਹੈ ਠੀਕ ਆਪਕਾ ਕੀ ਹਾਲ ਹੈ ਅਲਹਮਦੁਲਿਲਾ ਕੀ ਨਾਮ ਹੈ ਆਪਕਾ ਅਯਾਨ अच्छा माशाल्लाह आपने बहुत ज्यादा हमें कमेंट किए आपके कमेंट्स की वजह से हम आपके गांव की डॉक्यूमेंट्री बना रहे हैं शुक्रिया वेलकम कैसा लग रहा है ठीक लग रहा है हमारे चैनल का नाम पता है आपको लेट मी डिस्कवर यस सब्सक्राइब किया हुआ है जी माशाल्लाह क्या करते हैं आप पढ़ता हूं कौन सी क्लास में मैं सेवन किस जगह एसजीएस अच्छा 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 पापा का क्या नाम है हाफिज अमजद हाफिज अमजद वो क्या करते हैं वो बाहर होते हैं किस जगह मस्कत अच्छा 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 ठीक है बेटा बहुत शुक्रिया थैंक यू अस्सलाम वालेकुम मित्रों इस वेले असी जनाब आमर सजाद गुज्जर साहब दे सैटअप ते मौजूद हाँ आमर सजाद गुज्जर साहब भी पिंड मलियांवाला दी एक बड़ी नामी ग्रामी शख्सियत ने ਆਮਰ ਸਜਾਦ ਗੁੱਜਰ ਸਾਹਿਬ ਤੋਂ ਇਲਾਵਾ ਇੱਥੇ ਪਿੰਡ ਦੇ ਕੁਝ ਹੋਰ ਮੋਤਬਰ ਬੰਦੇ ਵੀ ਮੌਜੂਦ ਸਨ ਤੇ ਨਜ਼ਰ ਆਉਣ ਵਾਲਾ ਇਹ ਡੇਰਾ ਜਨਾਬ ਚੌਧਰੀ ਮੁਹੰਮਦ ਰਸਾਲਤ ਗੁੱਜਰ ਸਾਹਿਬ ਦਾ ਹੈ ਸੱਜਣੋ ਤੇ ਮਿੱਤਰੋ ਤੁਹਾਨੂੰ ਇਹ ਵੀ ਦੱਸਦੇ ਜਾਈਏ ਕਿ ਪਿੰਡ ਮਲੀਆਂਵਾਲਾ ਨੂੰ ਇਹ ਵੀ ਸ਼ਰਫ ਹਾਸਲ ਹੈ ਕਿ ਇਹ ਵਰੀਓ ਪਿੰਡ ਦੇ ਮਸ਼ਹੂਰ ਸਿਆਸਤਦਾਨ ਜਨਾਬ ਚੌਧਰੀ ਅਖਤਰ ਅਲੀ ਸਾਹਿਬ ਦਾ ਨਾਨਕਾ ਪਿੰਡ ਹੈ ਸੱਜਣੋ ਅਸੀਂ ਵੀਡੀਓ ਦੇ ਪਹਿਲੇ ਹਿੱਸੇ ਵਿੱਚ ਜਿਹੜੀ ਸਿੱਖ ਸ਼ਖਸੀਅਤ ਦਾ ਜ਼ਿਕਰ ਕੀਤਾ ਯਾਨੀ ਸਰਦਾਰ ਮੁਸੱਦੀ ਮੱਲ ਸਿੰਘ ਸਾਹਿਬ ਦਾ ਨਜ਼ਰ ਆਉਣ ਵਾਲਾ ਇਹ ਘਰ ਉਹਨਾਂ ਦੀ ਮਲਕੀਅਤ ਸੀ ਇਸ ਘਰ ਦਾ ਕੁਝ ਹਿੱਸਾ ਤਾਂ ਨਵਾਂ ਬਣ ਚੁੱਕਿਆ ਹੈ ਲੇਕਿਨ ਕੁਝ ਹਿੱਸਾ ਅੱਜ ਵੀ ਉਹਨਾਂ ਦੀ ਨਿਸ਼ਾਨੀ ਦੇ ਤੌਰ 'ਤੇ ਮੌਜੂਦ ਹੈ ਇਸ ਤੋਂ ਇਲਾਵਾ ਪਹਿਲੇ ਹਿੱਸੇ ਵਿੱਚ ਹੀ ਅਸਾਂ ਇੱਕ ਹਿੰਦੂ ਸ਼ਖਸੀਅਤ ਸੋਹਣ ਲਾਲ ਸਾਹਿਬ ਦਾ ਵੀ ਜ਼ਿਕਰ ਕੀਤਾ ਸੀ ਨਜ਼ਰ ਆਉਣ ਵਾਲਾ ਇਹ ਘਰ ਸੋਹਣ ਲਾਲ ਸਾਹਿਬ ਦੀ ਮਲਕੀਅਤ ਸੀ ਜਿਹੜੇ ਕਿ ਸੁਨਿਆਰੇ ਸਨ ਇਹ ਘਰ ਵੀ ਵੈਸੇ ਤਾਂ ਨਵਾਂ ਬਣ ਚੁੱਕਿਆ ਹੈ ਮਗਰ ਇਹਦੇ ਦਰਵਾਜ਼ੇ ਅੱਜ ਵੀ ਉਹਨਾਂ ਦੀ ਨਿਸ਼ਾਨੀ ਦੇ ਤੌਰ 'ਤੇ ਮੌਜੂਦ ਨੇ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਮੋਹਤਰਮ ਕੀ ਹਾਲ ਹੈ ਅੱਲਾਹ ਦਾ ਸ਼ੁਕਰ ਹੈ ਠੀਕ ਠਾਕ ਕੀ ਤਾਰਫ ਹੈ ਤੁਹਾਡਾ ਮੇਰਾ ਨਾਂ ਜੀ ਚੌਰੀ ਦਸਰਤ ਸਲਮ ਗੁੱਜਰ ਹੈ ਮਾਸ਼ਾਅੱਲਾ ਮਲੀਆਂ ਵਾਲੇ ਤੋਂ ਹੀ ਇੱਥੋਂ ਬਿਲੋਂਗ ਕਰ ਰਹੇ ਅੱਛਾ ਅੱਛਾ ਕੀ ਕੰਮ ਕਰਦੇ ਹੋ ਤੁਸੀਂ ਮੈਂ ਜ਼ਿਮੀਂਦਾਰ ਕਰਨਾ ਨਾਲ ਰੈਂਟ ਦਾ ਕੰਮ ਹੈ ਮੇਰਾ ਲਾਅ ਦਾ ਸਟੂਡੈਂਟ ਹਾਂ ਅੱਛਾ ਹਾਂਜੀ ਮਾਸ਼ਾਅੱਲਾ ਕਿੰਨੀ ਕੁ ਏਜ ਹੈ ਤੁਹਾਡੀ ਮੇਰੀ ਏਜ 42-43 ਸਾਲ ਹੈ ਅੱਛਾ ਮਾਸ਼ਾਅੱਲਾ ਲੱਗਦੀ ਨਹੀਂ ਬਸ ਤੁਹਾਡੇ ਪਿੰਡ ਦਾ ਕੈਸਾ ਮਾਹੌਲ ਹੈ ਮਾਸ਼ਾਅੱਲਾ ਜੀ ਅਲਹਮਦੁਲਿਲਾ ਬਹੁਤ ਅੱਛਾ ਹੈ ਦੂਸਰੇ ਪਿੰਡ ਮਿਸਾਲੀ ਪਿੰਡ ਕਹਿ ਸਕਦੇ ਹੋ ਕਿ ਆਪਸ ਦੇ ਵਿੱਚ ਕੋਈ ਝਗੜੇ ਨਹੀਂ ਕੋਈ ਅੱਜ ਤੱਕ ਕਤਲ ਵਗੈਰਾ ਕੋਈ ਵੱਡਾ ਮੇਨ ਮਸਲਾ ਜਿਹੜਾ ਆਪਸ 'ਚ ਰਹਿਣ ਬਹਿਣ ਮਿਲਣ ਗਿਲਣ ਨੇ ਲੜਾਈ ਝਗੜੇ ਵੀ ਬਹੁਤ ਘੱਟ ਨੇ ਅਤੇ ਲੋਕ ਇੱਕ ਦੂਸਰੇ ਖੁਸ਼ੀ ਗਮੀ ਦੇ ਵਿੱਚ ਸ਼ਾਮਿਲ ਹੁੰਦੇ ਨੇ ਨਾਰਾਜ਼ਗੀ ਬੇਸ਼ੱਕ ਜਿੰਨੀ ਮਰਜ਼ੀ ਹੋਵੇ ਲੇਕਿਨ ਖੁਸ਼ੀ ਗਮੀ ਦੇ ਵਿੱਚ ਪਹੁੰਚ ਕੇ ਆਪਸ ਮਿਲਦੇ ਨੇ
ਅੱਛਾ ਗੁਜਰ ਬਰਾਦਰੀ ਤੁਸੀਂ ਦੱਸੀ ਹੈ ਤੇ ਇਹਦਾ ਮਤਲਬ ਤੁਸੀਂ ਮਾਈਗ੍ਰੇਟ ਕਰਕੇ ਆਏ ਵੱਡੇ ਤੁਹਾਡੇ ਜੀ ਅਸੀਂ ਸਾਡੇ ਬਜ਼ੁਰਗ ਜਿਹੜੇ ਸੀ ਮਹਾਜਰਾਂ ਨੇ ਇੰਡੀਆ ਦੇ ਵਿੱਚੋਂ ਗੁਰਦਾਸਪੁਰ ਤੋਂ ਹਿਜਰਤ ਕਰਕੇ ਇੱਥੇ ਆਏ ਨੇ ਗੁਰਦਾਸਪੁਰ ਦੇ ਵਿੱਚ ਪਿੰਡ ਸੀ ਭੈਣ ਖੁੰਡਿਆਂ ਵਾਲਾ ਹੁਣ ਅੱਜ ਕੱਲ੍ਹ ਫਿਰ ਭੈਣੀ ਖੁੰਡਿਆਂ ਦੀ ਵੀ ਕਹਿੰਦੇ ਰਹੇ ਉਹਨੂੰ ਹੁਣ ਇਸ ਟਾਈਮ ਜਿਹੜਾ ਉਹ ਭੈਣੀ ਖਾਦਰ ਦੇ ਨਾਂ ਤੇ ਮਸ਼ਹੂਰ ਹੈ ਅੱਛਾ ਸਹੀ ਅੱਛਾ ਜ਼ਿਮੀਂਦਾਰੀ ਤੋਂ ਇਲਾਵਾ ਹੋਰ ਕਿਹੜੇ ਸ਼ੌਕ ਨੇ ਤੁਹਾਡੇ ਇਸ ਤੋਂ ਇਲਾਵਾ ਸਪੋਰਟਸ ਵਗੈਰਾ ਸੀ ਪਹਿਲੇ ਹੁਣ ਕਿਤਾਬਾਂ ਇਸ਼ਤਾਬਾਂ ਦਾ ਜ਼ਰਾ ਸ਼ੌਕ ਹੈ ਪੋਲੀਟਿਕਸ ਦਾ ਅੱਛਾ ਤੇ ਜਿਹੜਾ ਆਪਣਾ ਜਿਹੜਾ ਉਹਦੇ ਵਿੱਚ ਕਾਫੀ ਅਮਲ ਦਾ ਨਕਲ ਰੱਖੀ ਦਾ ਉਸ ਤੋਂ ਬਾਅਦ ਮੈਂ ਕੋਈ ਤਕਰੀਬਨ 6-7 ਸਾਲ 8 ਸਾਲ ਬਾਹਰ ਰਿਹਾ ਉੱਥੋਂ ਆ ਕੇ ਤੇ ਫਿਰ ਪਿਛਲਾ ਲਾਸਟ ਟਾਈਮ ਪਹਿਲਾਂ ਹੀ ਮੇਰਾ ਇਲੈਕਸ਼ਨ ਸੀ ਉਦੋਂ ਐਂਟਰੀ ਮੇਰੀ ਜ਼ਰਾ ਹੋਈ ਹੈ ਕਿਹੜੀ ਜਮਾਤ ਨੂੰ ਲੜਿਆ ਸੀ ਮੈਂ ਜੀ ਪਾਕਿਸਤਾਨ ਤਹਿਰੀਕ ਇਨਸਾਫ ਵੱਲੋਂ ਲੜਿਆ ਸੀ ਅੱਛਾ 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 ਅਤੇ ਵਿਨ ਕੀਤਾ ਸੀ ਨਹੀਂ ਮੇਨ ਨਹੀਂ ਮੈਂ ਕਰ ਸਕਿਆ ਕਿਉਂਕਿ ਇੱਥੇ ਨੂਨ ਲੀਗ ਦਾ ਸੀ ਜ਼ਿਆਦਾ ਪਹਿਲੇ ਅੱਛਾ ਅੱਛਾ ਅਤੇ ਅਲਹਮਦੁਲਿਲਾ ਕੋਸ਼ਿਸ਼ ਕਰ ਰਹੇ ਹਾਂ ਜੀ ਇਹਦੇ ਤੋਂ ਵੋਟਾਂ ਤੋਂ ਇਲੈਕਸ਼ਨ ਤੋਂ ਹਟ ਕੇ ਅਤੇ ਲੋਕਾਂ ਦੀ ਜਿੰਨੀ ਖਿਦਮਤ ਹੋ ਸਕੇ ਉਹ ਕਰੀਏ ਸੀ ਪਹਿਲੇ ਨੂਨ ਦਾ ਜ਼ਿਆਦਾ ਜ਼ੋਰ ਸੀ ਨੂਨ ਦਾ ਕੀ ਸੂਰਤ ਆ ਰਿਹਾ ਹੁਣ ਬਾਕੀ ਇਲਾਕਿਆਂ 'ਚ ਤਾਂ ਤਕਰੀਬਨ ਘੱਟ ਗਿਆ ਬਾਕੀ ਇਲਾਕਿਆਂ 'ਚ ਘੱਟ ਗਿਆ ਇੱਥੇ ਵੀ ਅੱਗੇ ਦੀ ਨਿਸਬਤ ਘੱਟ ਗਿਆ ਲੇਕਿਨ ਹੈ ਹਜੇ ਵੀ ਜ਼ਿਆਦਾ ਹੈ ਲੇਕਿਨ ਫਰਕ ਪੈ ਰਿਹਾ ਚਾਹੀਦਾ ਜਿਹੜੀ ਹੈ ਮੈਂ ਜੀ ਜੀ ਬਿਲਕੁਲ ਸੱਚੀ ਗੱਲ ਕਰਨੀ ਚਾਹੀਦੀ ਹਾਂ ਸਹੀ ਹੋ ਗਿਆ ਅੱਛਾ ਤੁਸੀਂ ਉਹ ਆਫ ਦੀ ਰਿਕਾਰਡ ਕੋ ਡੇਰਿਆਂ ਦੇ ਨਾਂ ਲੈ ਰਹੇ ਸੋ ਕਿ ਇੱਥੇ ਡੇਰੇ ਚੰਦ ਬੜੇ ਮਸ਼ਹੂਰ ਇਹ ਇੱਥੇ ਸਾਡੇ ਪਿੰਡ ਜਿਹੜੇ ਨੇ ਜ਼ਿਆਦਾ ਜਿਹੜੇ ਨੇ ਆਪਣਾ ਗੁੱਜਰ ਜਾਂ ਰਾਜਪੂਤ ਬਰਾਦਰੀ ਹੈ ਇਹ ਮਾਈਗ੍ਰੇਟ ਕਰਕੇ ਨੇ ਇੰਡੀਆ ਦੇ ਵਿੱਚ ਇੰਡੀਆ ਦੇ ਵਿੱਚ ਵੀ ਜਦੋਂ ਉੱਥੇ ਜਿਹੜੇ ਨੇ ਇਹਨਾਂ ਦੇ ਪਿੰਡ ਹਨ ਜਾਗੋਵਾਲ ਕੋਕਲਾ ਮੈਂ ਭੈਣੀ ਖੁੰਡਿਆਂ ਦੀ ਫਿਰ ਅੱਗੇ ਆਪਣਾ 2-3 ਪਿੰਡ ਇਸ ਤਰ੍ਹਾਂ ਕਰਕੇ ਮੈਣੀ ਮੀਏ ਖਾਂ ਇਹ ਸਾਰੇ ਪਿੰਡ ਉੱਥੋਂ ਦੇ ਇਸ ਲਈ ਇੱਥੋਂ ਜਿਹੜੇ ਹਿੰਦੂ ਜਾਂ ਸਿੱਖ ਗਏ ਨੇ ਉਹਨਾਂ ਦੇ ਨਾਵਾਂ ਉਹਨਾਂ ਦੇ ਵੀ ਇੱਥੇ ਡੇਰੇ ਮਸ਼ਹੂਰ ਚੱਲਦੇ ਹਨ ਜਿਹਨਾਂ ਦੇ ਵਿੱਚ ਰੇਤੂ ਵਾਲਾ ਖੂਹ ਸੀ ਫਾਰਮਿੰਗ ਸਾਈਡ ਤੇ ਆ ਜਾਂਦਾ ਫਿਰ ਮਲੀਆਂ ਵਾਲੇ ਦੇ ਵਿੱਚ ਜਿਹੜਾ ਬੇਰੀਆਂ ਵਾਲਾ ਖੂਹ ਪਿੱਪਲ ਵਾਲਾ ਖੂਹ ਫਿਰ ਉਹਨੂੰ ਡੇਰੇ ਨੂੰ ਖੂਹ ਗਿਣਦੇ ਹਨ ਤੇ ਉਸ ਤੋਂ ਬਾਅਦ ਪਿੱਪਲ ਅੱਗੇ ਕਲੇਰਾਂ ਵਾਲਾ ਆ ਜਾਂਦਾ ਉਧਰੋਂ ਇਸ ਤਰ੍ਹਾਂ ਸਾਰੇ ਜਿੰਨੇ ਨੇ ਆਪਣਾ ਡੇਰਿਆਂ ਦੇ ਨਾਂ ਤੋਂ ਮਸ਼ਹੂਰ ਸਨ ਪਤਾ ਨੀ ਗੁੰਬਦ ਵਾਲਾ ਕੋਈ ਦੱਸਦੇ ਗੁੰਮਟ ਵਾਲਾ ਗੁੰਮਟ ਵਾਲਾ ਸਹੀ ਹੋ ਗਿਆ ਅੱਛਾ ਪਿੰਡ ਦੇ ਵਿੱਚ ਤੁਸੀਂ ਦੱਸਿਆ ਓਵਰਆਲ ਮਾਹੌਲ ਠੀਕ ਹੈ ਮਾਹੌਲ ਅਲਹਮਦੁਲਿਲਾ ਬਿਲਕੁਲ ਬਿਹਤਰੀਨ ਹੈ ਲੜਾਈ ਝਗੜੇ ਨਾ ਨਹੀਂ ਐਡਾ ਨਹੀਂ ਕੋਈ ਹਲਕੀ ਫੁਲਕੀ ਅਗਰ ਨਾਰਾਜ਼ਗੀ ਹੋ ਵੀ ਜਾਂਦੀ ਹੈ ਚਲੋ ਉਹ ਪਿੰਡਾਂ ਥਾਵਾਂ ਦੇ ਹਰ ਥਾਂ ਦੇ ਜਿੱਥੇ ਲੋਕ ਰਹਿੰਦੇ ਨੇ ਅਤੇ ਪਹਿਲੇ ਦੇ ਇਸ ਤਰ੍ਹਾਂ ਹੀ ਸੀ ਕਿ ਲੋਕਾਂ ਚਾਰ ਦੁਆਰੀਆਂ ਵੀ ਨਹੀਂ ਸੀ ਕੀਤੀਆਂ ਜਾਂਦੀਆਂ ਡੇਰਿਆਂ ਦੇ ਸੌਂਦੇ ਬਹੁਤ ਘੱਟ ਹੀ ਲੋਕ ਹਨ ਰਿਆਇਤ ਕਿਉਂਕਿ ਮਾਲ ਜ਼ਿਆਦਾ ਪਹਿਲੇ ਕਾਰੋਬਾਰ ਲੋਕਾਂ ਦਾ ਜਿਹੜਾ ਸੀ ਦੁੱਧ ਸ਼ੁੱਧ ਦਾ ਸੀ ਮਾਲ ਡੰਗਰ ਲਈ ਰੱਖਿਆ ਜਾਂਦਾ ਸੀ ਉਹਨਾਂ ਨੇ ਅਤੇ ਹੁਣ ਮੌਜੂਦਾ ਹਾਲਾਤ ਦੇ ਨਾਲ ਜਿਵੇਂ ਮਹਿੰਗਾਈ ਹੈ ਜਾਂ ਹਾਲਾਤ ਕਾਫੀ ਚੇਂਜ ਲੋਕ ਕੁਛ ਬਾਹਰ ਕਾਫੀ ਲੋਕ ਚਲੇ ਗਏ ਨੇ ਅਤੇ ਅੱਗੋਂ ਜਿਹੜੇ ਆਏ ਨੇ ਉਹ ਜ਼ਿਮੀਂਦਾਰਾਂ ਕਰਦੇ ਨੇ ਜਾਂ ਕੋਈ ਡੇਰਿਆਂ ਤੋਂ ਮਾਲ ਡੰਗਰ ਵੀ ਬਹੁਤ ਘੱਟ ਹੋ ਗਿਆ ਨਸ਼ੇ ਦੀ ਕੀ ਸੂਰਤ ਹਾਲ ਨਸ਼ੇ ਦਾ ਜੀ ਐਡਾ ਨਹੀਂ ਹੈ ਸਾਡੇ ਪਿੰਡ 'ਚ ਕੁਛ ਚੰਦ ਲੋਕ ਹੁੰਦੇ ਨੇ ਜਿਹੜੇ ਕਰਦੇ ਨੇ ਖੁਫੀਆ ਤੌਰ 'ਤੇ ਨਾ ਹੋਣ ਦੇ ਬਰਾਬਰ ਹੀ ਉਹਨੂੰ ਕਹਿ ਸਕਦੇ ਹੋ ਤੁਸੀਂ ਐਡਾ ਸਰਿਆਮ ਸਹੀ ਹੈ ਠੀਕ ਹੋ ਗਿਆ ਜੀ ਉਹ ਸਭ ਬਹੁਤ ਸ਼ੁਕਰੀਆ ਬਹੁਤ ਮਿਹਰਬਾਨੀ ਜਜ਼ਾਕ ਅੱਲਾ ਅਸਲਾਮ ਅਲੈਕੁਮ ਮਿਹਰਬਾਨੀ ਵਾਲੇਕੁਮ ਕੀ ਹਾਲ ਹੈ ਬਾਬਾ ਜੀ ਅਲਹਮਦੁਲਿਲਾ ਜੀ
ਕੀ ਨਾਮ ਹੈ ਤੁਹਾਡਾ? ਮੰਮਾ ਰਿਆਜ਼। ਅੱਛਾ, ਤੁਹਾਡੇ ਵਾਲਦ ਸਾਹਿਬ ਦਾ ਕੀ ਨਾਮ ਸੀ? ਮੰਮਾ ਸਾਹਿਬ ਪਹਿਲਵਾਨ। ਮਾਸ਼ਾਅੱਲਾ, ਸੁਣਿਆ ਬੜੇ ਮਸ਼ਹੂਰ ਬੰਦੇ ਸਨ ਇੱਥੋਂ ਦੇ। ਕਬੱਡੀ ਖੇਡਦੇ ਸਨ? ਨਹੀਂ, ਘੋਲਦੇ ਸਨ। ਉਹ ਕੁਸ਼ਤੀ ਜਿਹੜਾ? ਕੁਸ਼ਤੀ। ਅੱਛਾ ਅੱਛਾ, ਤੇ ਮਾਸ਼ਾਅੱਲਾ ਤੁਸੀਂ ਵੀ ਭਲਵਾਨ ਹੀ ਲੱਗ ਰਹੇ ਹੋ, ਤੁਸੀਂ ਵੀ ਕਰਦੇ ਰਹੋ ਇਹ ਕੰਮ? ਹਾਂਜੀ। ਅੱਛਾ ਅੱਛਾ, ਤੇ ਤੁਹਾਡਾ ਵੀ ਕੋਈ ਨਾਂ ਕਾਫੀ ਹੋਇਆ ਇਸ ਫੀਲਡ ਦੇ ਵਿੱਚ ਜਾਂ ਉਹਨਾਂ ਦਾ ਜ਼ਿਆਦਾ ਸੀ? ਉਹਨਾਂ ਦਾ ਤੇ ਕਾਫੀ, ਉਹਨਾਂ ਦਾ ਇੰਡੀਆ ਪਾਕਿਸਤਾਨ ਕਿਸੇ ਕੋਨੇ ਟੋਲੇ ਉਹਨਾਂ ਦਾ ਨਾਮ ਸੀ। ਅੱਛਾ, ਮਾਸ਼ਾਅੱਲਾ ਮਾਸ਼ਾਅੱਲਾ, ਠੀਕ ਹੈ, ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਲਾਲ ਸਿੰਘ, ਕਰਤਾਰ ਸਿੰਘ ਤੇ ਨੋਕ ਸਿੰਘ, ਉਹਨਾਂ ਨੇ ਵੀਡੀਓ ਬਣਾ ਕੇ ਬੜਾ ਯਾਦ ਕੀਤਾ। ਅੱਛਾ ਅੱਛਾ, ਇੰਡੀਆ 'ਚ ਬਣਾ ਕੇ ਘੱਲੀ? ਹਾਂਜੀ, ਇੰਡੀਆ 'ਚ ਬਣਾ ਕੇ। ਅੱਛਾ ਅੱਛਾ ਅੱਛਾ, ਸਹੀ ਹੋ ਗਿਆ, ਅਜੇ ਮੇਰੇ ਮੋਬਾਈਲ 'ਚ ਹੈ ਤੁਹਾਨੂੰ ਖਾਣਾ। ਅੱਛਾ, ਪਿੰਡ ਦੀਆਂ ਅੰਦਰੂਨੀ ਗਲੀਆਂ ਦੀ ਹਾਲਤ ਤੇ ਕੁਝ ਬਿਹਤਰ ਏ, ਪਰ ਬਾਹਰ ਵਾਲੇ ਰਸਤੇ ਦੀ ਹਾਲਤ ਬਹੁਤ ਖਰਾਬ ਏ। ਸਾਨੂੰ ਜਗ੍ਹਾ ਜਗ੍ਹਾ ਗੰਦ ਵੇਖਣ ਨੂੰ ਮਿਲਿਆ। ਭੈਣੋ ਤੇ ਭਰਾਓ, ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿ ਤੁਹਾਡੇ ਵਾਸਤੇ ਇਹ ਵੀਡੀਓਜ਼ ਬਣਾਉਣ ਵਾਸਤੇ ਸਾਨੂੰ ਕਿੰਨੀ ਮੁਸ਼ੱਕਤ ਕਰਨੀ ਪੈਂਦੀ ਏ। ਇਸ ਵਾਸਤੇ ਵੀਡੀਓ ਵੇਖਣ ਤੋਂ ਬਾਅਦ ਰਿਸਪਾਂਸ ਲਾਜ਼ਮੀ ਦਿਆ ਕਰੋ। ਵੀਡੀਓ ਚੰਗੀ ਲੱਗੇ ਤੇ ਲਾਈਕ ਕਰਿਆ ਕਰੋ, ਨਾਲੇ ਇਹਦੇ ਥੱਲੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਇਸ ਤੋਂ ਇਲਾਵਾ ਇਹਨੂੰ ਆਪਣੇ ਭੈਣਾਂ ਭਰਾਵਾਂ 'ਚ ਅਤੇ ਯਾਰਾਂ ਬੇਲੀਆਂ ਨਾਲ ਸ਼ੇਅਰ ਕਰਿਆ ਕਰੋ, ਅਤੇ ਨਾਲੇ ਸਾਡੀ ਹੌਸਲਾ ਅਫਜ਼ਾਈ ਵਾਸਤੇ ਆਪਣੇ ਇਸ ਚੈਨਲ ਲੈਟ ਮੀ ਡਿਸਕਵਰ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਮਿਲਾਂਗੇ ਫਿਰ ਕਿਸੇ ਨਵੀਂ ਵੀਡੀਓ ਵਿੱਚ, ਉਸ ਵੇਲੇ ਤੱਕ ਰੱਬ ਰਾਖਾ।